डॉक्टर एम एस दीवान ते दूसरे मिस्टर दलजीत वाली आ जिहड़े एस पी सिटी ने उत्थे एस पी नारकोटिक्स ने असल दे विच अमृतसर दे विच इहनां दी इक टीम है। मैं तुहानूं दस्सिया सी कि यंग डॉक्टर्स होर यंग प्रोफेशनल सारे इकट्ठे होए है ते दूजे पासे मेरे नाल डॉक्टर जैन भी लाइन ते आ गए वैसे ते साडे एडवर्टाइजर ने बड़े लंबे समय तों ते डेंटिस्ट जिहड़ी इहनां दी एसोसीएशन है उन्हां वल्लों भी कल कुकरेजा साहब भी दस के गए सी इहनां वल्लों भी एक वड्डा उपराला कीता जा रिहा है ते उह भी तुहानूं जानकारी देणगे। लेकिन आओ पहलां गल्लबात करिए डॉक्टर एम एस दीवान दे नाल, अंडरस्टैंड करिए कि इन्हां नूं की की जरूरत है इस वेले और किस तरह सारा जो तुसीं पैसे दे रहे हो दिते है। और मैं तुहाडा शुक्रगुजार हाँ जी, मैं लिख नहीं पा रहा तुहाडियां इन्नियां, मैनूं बैक ऑफ दैर कॉल्स आ रही हैं तो अगे चल के मैं अद्धे घंटे लाइना को जदों ओपन करांगा ते तुसीं जिहड़े रह गए सी साडे लिसनर हजे भी ओह प्लीज़ मैनूं उदों लिखवा देना। एक मैं तुहानूं होर रिक्वेस्ट करनी है कि थोड़ी देर च मैं तुहानूं एक लिस्ट पढ़नी है उन्हां लोकां दी जिन्हां ने सानूं ईमेल राहीं ये पैसे भेज दिते है। किसी का 800 है, किसी का 1100 है, किसी का $2100 है, किसी के 50 है, किसी के 100 है। वो मैनू उन्होंने जेडे फोन नंबर नहीं पता तो पासवर्ड नहीं पता तो तुम भेज दते हुए है। ऑल आई नीड योर पासवर्ड्स। मैं ईमेल अकाउंट दसागा जितों पैसे आए हैं, तुम सुनते रहना प्रोग्राम, मैं बस पासवर्ड दस देना ता कि अमाउंट और पासवर्ड आपस मैच कर जाए। लो गलबात करते हैं पहला डॉक्टर दीवान के नाल। डॉक्टर दीवान स्वागत करते हैं प्रोग्राम, वेलकम करते हैं जी। डॉक्टर दीवान वेलकम कर दें, तुहाडा शुक्रिया सर, थैंक यू जी। और पहला तो तुहानू ये जान के खुशी होनी चाहिए है कि साडी कम्यूनिटी ने इत्थों दे ने भाईचारे ने बड़ा ही जबरदस्त, बहुत ही जबरदस्त कल सानू रिस्पोंस दिता। और असी सोचा सी 10 वेंटीले जिहड़े अपने कंसनट्रेटरस है वह असी खरीदांगे और तुहानू सब तो पहला 10 कंसनट्रेटर भेज पावांगे। तो मैनू खुशी तुहानू दसदिआं इह हो रही है जी कि 10 कंसनट्रेटर ते साडे लिसनर्स ने ऑलरेडी सेवा लै ही लई है। सो वी हैव ऑलरेडी प्लेजिंग फॉर मोर दैन 10 कंसनट्रेटर्स। जी सर। और दूजी गल इह है कि साडे कोल जिन्नी कु माया इकट्ठी हो गई है जां हो रही है उहदे नाल तुहाडा जो तुसीं मैनूं मिनिमम लोड दसी सी उह पूरी हो रही है और तुहानूं असीं अज इह पैसे इत्थों भेज रहे हां। तुसीं कल परसों तो वह दवाइया खरीदो, जो तुसीं समान खरीदना है वह सारा कुछ तुसीं शुरू कर दिओ, इमीजिएटली शुरू कर दिओ। तो हुण सानूं पहला साडे लिसनर नूं दसो तुहाडी की ऑन ग्राउंड की लोड़ां इस वेले मिनिमम जिहड़ियां आपां शुरू करन जा रहे हां। जी मेरी मिनिमम ग्राउंड मैं एंबूलेंस की सर्विसिज रिक्वायर कीतियां सीगियां जिहड़ियां कि तुसीं अप्रूव करतियां सीगियां परसों तो साडे कोल 2 एंबूलेंसिज अवेलेबल होणगियां जिहड़ियां टोटली फ्री ऑफ सर्विस टोटली फ्री ऑफ चार्ज सर्विस करनगियां। ਜਿਹੜੇ ਕੋਵਿਡ ਪੇਸ਼ੈਂਟਸ ਹੈਗੇ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਣਾ, ਹੋਸਪਿਟਲ ਤੋਂ ਲੈ ਕੇ ਆਉਣਾ, ਸੀ ਟੀ ਸਕੈਨ ਕਰਾਉਣਾ, ਜਿਹੜੇ ਸ਼ਮਸ਼ਾਨ ਘਾਟ ਅਗਰ ਕੋਈ ਪੇਸ਼ੈਂਟ ਐਕਸਪਾਇਰ ਕਰ ਗਿਆ ਉਹਨੂੰ ਸ਼ਮਸ਼ਾਨ ਘਾਟ ਦੀਆਂ ਸਰਵਿਸਿਸ ਕਰਨਾ, ਇਹ ਸਾਰੀਆਂ ਟੋਟਲੀ ਫ੍ਰੀ ਆਫ ਐਂਡ ਦੈਟ ਆਲਸੋ 24 ਆਵਰਸ। ਦੋ ਐਂਬੂਲੈਂਸ ਸਾਡੇ ਕੋਲ ਰੈਡੀ ਹੋਣਗੀਆਂ। ਠੀਕ ਹੈ ਜੀ। ਔਰ ਦਵਾਈਆਂ ਦੀ ਕੀ ਸਿਚੁਏਸ਼ਨ ਹੈ ਕਿ ਤੁਸੀਂ ਦੱਸ ਰਹੇ ਸੀ ਕੁਝ ਨਕਲੀ ਦਵਾਈਆਂ ਬੜੀਆਂ ਮਾਰਕੀਟ 'ਚ ਆ ਗਈਆਂ, ਪਰ ਬੀਂਗ ਏ ਡਾਕਟਰ ਤੁਸੀਂ ਲੋਕ ਸਮਝਦੇ ਹੋ ਕਿ ਇਹ ਦਵਾਈਆਂ ਕਿਹੜੀਆਂ ਕਿਹੜੀਆਂ ਇਮੀਡੀਏਟਲੀ ਲਾਈਫ ਸੇਵਿੰਗ ਡਰੱਗ ਜਿਹੜੀਆਂ ਲੋਕਾਂ ਨੂੰ ਚਾਹੀਦੀਆਂ ਉਹ ਕਿੰਨੀ ਕੁ ਚਾਹੀਦੀ ਆਪਾਂ ਜਿਹੜੀ ਸ਼ੁਰੂਆਤ ਕਰ ਸਕੀਏ? ਸਰ ਮੈਂ ਅਜੇ ਅਵਗਤ ਕਰਾਇਆ ਕਿ ਰੈਮਡੇਸੀਵੀਰ ਦੇ ਕੁਛ ਇੰਜੈਕਸ਼ਨ ਆਰਡਰ ਕਰਤੇ ਗਏ ਹੈ, ਕੁਛ N95 ਮਾਸਕ ਆਰਡਰ ਕਰ ਦਿੱਤੇ ਗਏ ਹੈ, ਕੁਛ ਹੈਂਡ ਸੈਨੇਟਾਈਜ਼ਰ ਜਿਹੜੇ ਕਿ ਅਸੀਂ ਉਹਨਾਂ ਨੂੰ ਤਾਂ ਦੇ ਰਹੇ ਹਾਂ ਜਿਹੜੇ ਗੌਰਮੈਂਟ ਮੈਡੀਕਲ ਕਾਲਜ ਵਿੱਚ ਜਿਹੜੇ ਫਰੰਟਲਾਈਨ ਸਟਾਫ ਹੈਗਾ ਜਿਹੜਾ ਲੜ ਰਿਹਾ ਉਹਨਾਂ ਵਾਸਤੇ ਕੁਛ ਹੈਂਡ ਸੈਨੇਟਾਈਜ਼ਰ, ਕੁਛ N95 ਮਾਸਕ, ਸਾਰਾ ਕੰਬੀਨੇਸ਼ਨ, ਕੁਛ ਨੋਰਮਲ ਸਲਾਈਨ, ਕੁਛ ਸਟੀਰੋਇਡਸ ਦੀਆਂ ਬੋਟਲ ਕੰਬੀਨੇਸ਼ਨ ਬਣਾ ਕੇ ਜਿੱਥੇ ਜਿੱਥੇ ਥੋੜ੍ਹਾ ਥੋੜ੍ਹਾ ਹੁੰਦਾ ਉੱਥੇ ਇਹ ਦਵਾਈਆਂ ਦਾ ਕੰਬੀਨੇਸ਼ਨ ਬਣਾ ਕੇ ਪੈਕ ਬਣਾ ਕੇ ਅਸੀਂ ਇਹ ਗਵਰਨਮੈਂਟ ਮੈਡੀਕਲ ਕਾਲਜ 'ਚ ਜਿੱਥੇ ਜਿੱਥੇ ਰਿਕੁਆਇਰਡ ਆ ਉੱਥੇ ਉੱਥੇ ਛੋਟਾ ਛੋਟਾ ਪੈਕ ਅਸੀਂ ਪਹੁੰਚਾ ਦਾਂਗੇ ਜੀ। ਜੀ ਕਿੰਨੇ ਕੁ ਦੀ ਮੈਡੀਸਨ ਤੁਹਾਨੂੰ ਇਮੀਡੀਏਟਲੀ ਰਿਕੁਆਇਰਡ ਹੈ? ਮੈਂ ਸਰ ਅਜੇ ਤੇ 3.5 ਲੱਖ ਦੀ ਮੈਡੀਸਨ ਵਾਸਤੇ ਰਿਕੁਐਸਟ ਕੀਤੀ ਹੈ, ਬਾਕੀ ਜਿੱਦਾਂ ਜਿੱਦਾਂ ਰਿਕੁਆਇਰਮੈਂਟ ਆਉਂਦੀ ਜਾਏਗੀ ਮੈਂ ਤੁਹਾਨੂੰ ਅੱਗੇ ਦੱਸਦਾ ਜਾਵਾਂਗਾ ਜੀ। ਠੀਕ ਹੈ ਜੀ। ਸੋ 3 ਲੱਖ ਦੀ ਮੈਡੀਸਨ ਹੋ ਗਈ ਔਰ 2 ਤੁਸੀਂ ਕਹਿ ਰਹੇ ਹੋ ਐਂਬੂਲੈਂਸਿਸ ਨੇ ਜਿਹੜੀਆਂ 50,000 ਮੰਥ ਦਾ ਜਿਹਨਾਂ ਦਾ ਖਰਚਾ ਹੈ। ਹਾਂਜੀ ਹਾਂਜੀ। ਸੋ 1 ਲੱਖ ਰੁਪਇਆ 2 ਐਂਬੂਲੈਂਸਿਸ ਦਾ ਹੋ ਗਿਆ ਬੇਸਿਕਲੀ, ਇਹ ਮੰਨ ਕੇ ਚੱਲੀਏ ਪਹਿਲੇ ਮਹੀਨੇ ਦੀ ਅਗਰ ਆਪਾਂ ਗੱਲ ਕਰੀਏ ਤੇ ਤੁਹਾਡੇ ਤੁਸੀਂ ਦੱਸ ਰਹੇ ਸੀ 2 ਵੈਂਟੀਲੇਟਰ ਤੁਸੀਂ ਅਰੇਂਜ ਕਰ ਲਏ ਹੈ ਔਰ 10 ਵੈਂਟੀਲੇਟਰ ਤੁਸੀਂ ਹੋਰ ਫਿਲਿਪਸ ਦੇ ਆਰਡਰ ਕਰ ਦਿੱਤੇ ਹੈ। ਸਰ ਮੈਂ ਵੈਂਟੀਲੇਟਰ ਨਹੀਂ ਆਕਸੀਜਨ ਮਾਫ ਕਰਨਾ ਕੰਸਨਟ੍ਰੇਟਰ ਜੀ ਮੈਂ ਸੌਰੀ ਫੋਰ ਦੈਟ ਜੀ ਆਕਸੀਜਨ ਕੰਸਨਟ੍ਰੇਟਰ ਮੈਂ ਤੁਸੀਂ ਕਿਹਾ ਵੀ 2 ਤੁਸੀਂ ਅਰੇਂਜ ਕਰ ਲਏ ਆ ਔਰ 10 ਤੁਸੀਂ ਆਰਡਰ ਕਰ ਦਿੱਤੇ। ਦੋ ਅਰੇਂਜ ਹੈ, ਬਾਕੀ ਆਰਡਰ ਦੇ ਦਿੱਤਾ ਗਿਆ, ਬਸ ਤੁਹਾਡੀ ਅਪਰੂਵਲ ਦੀ ਵੇਟ ਹੈ। ਜਿੱਦਾਂ ਤੁਸੀਂ ਅਪਰੂਵਲ ਦੋਗੇ ਉਹਨਾਂ ਨੂੰ 5 ਤੋਂ 7 ਦਿਨ ਲੱਗਣਗੇ ਮੈਨੂੰ ਮਿਲਦੇ ਹੋਏ, ਕਿਉਂਕਿ
ਆਲਰੇਡੀ ਚਾਰਟਰ ਫਲਾਈਟ ਇੰਡੀਆ 'ਚ ਆ ਰਹੀਆਂ ਹੈ, ਜਿਨ੍ਹਾਂ 'ਚ ਆਲਰੇਡੀ ਆਈ ਥਿੰਕ ਉਹ 2-3 ਦਿਨ 'ਚ ਆ ਜਾਣਗੇ ਅਤੇ ਸਾਨੂੰ ਡਿਲੀਵਰੀ ਮਿਲ ਜਾਏਗੀ, ਬਿਕੋਜ਼ ਸਾਰੀ ਪੇਮੈਂਟ ਐਡਵਾਂਸ ਜਾਂਦੀ ਹੈ, ਦੇ ਆਰ ਓਨਲੀ ਵੇਟਿੰਗ ਫੋਰ ਦਾ ਪੇਮੈਂਟ ਐਂਡ ਦੈਨ ਦੇ ਵਿਲ ਪੇ। ਦੋ ਮੇਰੇ ਕੋਲ ਆ ਚੁੱਕੇ ਆ ਜਿਹੜੇ ਮੈਂ ਆਲਰੇਡੀ ਲੈ ਚੁੱਕਾ ਹਾਂ। ਠੀਕ ਹੈ ਜੀ, ਤੁਹਾਨੂੰ ਜਿਹੜੀ ਬਾਕੀ ਅਸੀਂ ਪੇਮੈਂਟ ਕਰ ਦਿਆਂਗੇ, ਸਾਨੂੰ ਤੁਸੀਂ ਦੱਸਦੇ ਰਹਿਣਾ ਕਿ ਕਿੱਥੇ ਕਿੱਥੇ ਪੇਮੈਂਟਸ ਕਰਨੀ ਆ, ਸਮਾਨ ਤੁਸੀਂ ਪਿਕ ਕਰ ਲੈਣਾ, ਦਵਾਈਆਂ ਜਿੱਥੋਂ ਤੁਸੀਂ ਆਰਡਰ ਕਰੋਗੇ ਪਿਕ ਕਰ ਲੈਣਾ। ਹੁਣ ਸਾਨੂੰ ਦੱਸੋ ਜਿਹੜਾ ਕੰਸਨਟ੍ਰੇਟਰ ਹੈ, ਇਹਦੀ ਕਿਉਂ ਕੀ ਲੋੜ ਆ, ਕੀ ਵਰਤੋਂ ਹੈ ਇਸ ਕੰਸਨਟ੍ਰੇਟਰ ਦੀ? ਕੰਸਨਟ੍ਰੇਟਰ ਜਿਹੜਾ ਆਕਸੀਜਨ ਕੰਸਨਟ੍ਰੇਟਰ ਹੁੰਦਾ ਸਰ, ਇੱਕ ਤੇ ਉਹ ਬੜਾ ਲਾਈਟਵੇਟ ਹੁੰਦਾ ਹੈ, ਜਨਰਲ ਤੌਰ ਜਿਹੜਾ ਆਕਸੀਜਨ ਸਿਲੰਡਰ ਹੁੰਦਾ ਉਹਨੂੰ ਰੀਫਿਲ ਕਰਨਾ ਪੈਂਦਾ ਬਾਰ-ਬਾਰ, ਉਹ ਇੱਕ ਰੈਗੂਲੇਟਡ ਆਕਸੀਜਨ ਨਹੀਂ ਦਿੰਦਾ। ਕਈ ਵਾਰ ਉਹ ਜਿਹੜੇ ਜਿੱਦਾਂ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਆਕਸੀਜਨ ਚਾਹੀਦੀ ਹੁੰਦੀ ਹੈ, ਉਹ ਆਕਸੀਜਨ ਸਿਲੰਡਰ ਬਹੁਤ ਜਲਦੀ ਖਤਮ ਹੋ ਜਾਂਦਾ। ਜਿੱਦਾਂ ਕੋਵਿਡ ਪੇਸ਼ੈਂਟਸ, ਜਿਹੜਾ ਆਕਸੀਜਨ ਕੰਸਨਟ੍ਰੇਟਰ ਹੈ ਨੋਰਮਲ ਏਅਰ ਤੋਂ ਆਪਣੇ ਆਪ ਇਟ ਐਕਸ ਇੱਕ ਸਮਾਲ ਜਨਰੇਟਰ, ਜਿਹੜੀ ਕਿ ਨੋਰਮਲ ਏਅਰ ਨੂੰ ਆਪਣੇ ਅੰਦਰ ਸੱਕ ਕਰਕੇ ਉਹਦੇ 'ਚ ਆਕਸੀਜਨ ਆਕਸੀਜਨ ਅਤੇ ਵਾਟਰ ਮੋਲੀਕਲਸ ਨੂੰ ਸੈਪਰੇਟ ਕਰਕੇ ਆਕਸੀਜਨ ਬਣਾਉਂਦਾ ਹੈ। ਇਹ ਦੋ ਤਰ੍ਹਾਂ ਦੇ ਹੁੰਦੇ ਆ ਜਿਹੜੇ ਅਵੇਲੇਬਲ ਹੈ, 5 ਲੀਟਰ ਅਤੇ 10 ਲੀਟਰ। ਜਿਹੜੇ 10 ਲੀਟਰ ਉਹ ਜ਼ਿਆਦਾ ਕਾਮਯਾਬ ਨੇ 5 ਲੀਟਰ ਨਾਲੋਂ, ਕਿਉਂਕਿ ਉਹ ਜਿਹੜੇ ਪੇਸ਼ੈਂਟ ਦੀ ਸੈਚੂਰੇਸ਼ਨ ਜਿਹੜੀ ਕਿ 77-78 ਡਿਪ ਕਰ ਜਾਂਦੀ ਹੈ, ਉਹਨੂੰ 94 ਤੋਂ ਉੱਪਰ ਮੇਨਟੇਨ ਕਰਨ 'ਚ ਜ਼ਿਆਦਾ ਕਾਰਗਰ ਨੂੰ ਹੁੰਦੇ ਨੇ। ਠੀਕ ਹੈ, ਆਕਸੀਜਨ ਕੰਸਨਟ੍ਰੇਟਰ ਇੱਕ ਬਹੁਤ ਵੱਡਾ ਇੰਪੋਰਟੈਂਟ ਐਂਡ ਲਾਈਫ ਸੇਵਿੰਗ ਇੰਸਟਰੂਮੈਂਟ, ਡਰੱਗ ਵੀ ਕਹਿ ਸਕਦੇ ਹੋ ਅਤੇ ਇੰਸਟਰੂਮੈਂਟ ਵੀ ਕਹਿ ਸਕਦੇ ਹੋ, ਜਿਹੜਾ ਕਿ ਇਸ ਵੇਲੇ ਦ ਮੋਸਟ ਇੰਪੋਰਟੈਂਟ ਲਾਈਫ ਸੇਵਿੰਗ ਥਿੰਗ ਫੋਰ ਕੋਵਿਡ ਰਾਈਟ ਨਾਓ ਇਨ ਇੰਡੀਅਨ ਸਿਨੈਰੀਓ ਇਜ਼ ਆਕਸੀਜਨ ਕੰਸਨਟ੍ਰੇਟਰ, ਨਾਟ ਈਵਨ ਆਕਸੀਜਨ ਸਿਲੰਡਰ। ਠੀਕ, ਬਿਕੋਜ਼ ਆਕਸੀਜਨ ਸਿਲੰਡਰ ਹੈਜ਼ ਟੂ ਰੀਫਿਲਡ, ਇਟ ਇਜ਼ ਵੈਰੀ ਹੈਵੀ ਐਂਡ ਅਗੇਨ ਐਂਡ ਅਗੇਨ ਇਟ ਹੈਜ਼ ਟੂ ਗੋ ਟੂ ਦਾ ਫੈਕਟਰੀ, ਵੇਅਰ ਦਿਸ ਇਜ਼ ਵਨ ਟਾਈਮ ਜੌਬ, ਜਿਹੜਾ ਕਿ ਬਣਾ ਕੇ ਬਣਾਉਂਦਾ ਰਹਿੰਦਾ ਆਕਸੀਜਨ। ਕਿੰਨੇ ਕੁ ਘੰਟੇ ਇਹਦੀ ਲਾਈਫ ਸਪੈਨ ਕਿੰਨਾ ਕੁ ਹੁੰਦਾ ਇੱਕ ਕੰਸਨਟ੍ਰੇਟਰ ਦਾ? Depending upon quality of oxygen concentrator, the life ranges from 8,000 working hours to 18,000 working hours. ਠੀਕ ਹੈ ਜੀ, ਪਰ ਇੱਕ ਕੰਸਨਟ੍ਰੇਟਰ ਨਾਲ ਦੋ ਲੋਕਾਂ ਦੀ ਜਾਨ ਬਚ ਸਕਦੀ ਹੈ ਐਟ ਏ ਟਾਈਮ? ਸਰ ਉਹਨੂੰ ਜਿਹੜੇ ਅਸੀਂ ਅਜੇ ਤੇ ਆ ਰਹੇ ਹਾਂ ਉਹ ਤੇ ਇੱਕ ਮੋਡਿਊਲ ਵਾਲੇ, ਪਰ ਉਹਨੂੰ ਥੋੜ੍ਹੀ ਜਿਹੀ ਮੋਡੂਲੇਸ਼ਨ ਕਰਕੇ ਉਹਦੇ 'ਚ ਚੇਂਜਿਸ ਲਿਆ ਕੇ ਅਸੀਂ ਉਹਨੂੰ ਦੋ ਦੇ ਵਿੱਚ ਸਪਲਿਟ ਕਰ ਸਕਦੇ ਹਾਂ ਜੀ। ਠੀਕ ਹੈ ਜੀ, ਸੋ ਐਟ ਏ ਟਾਈਮ ਹਜੇ ਇੱਕ ਤੇ ਫੋਰ ਸ਼ੋਰ ਹੈ, ਲੇਕਿਨ ਤੁਸੀਂ ਚਾਹੁੰਦੇ ਹੋ ਕਿ ਦੋ ਬੰਦਿਆਂ ਐਟ ਏ ਟਾਈਮ ਉਹਨਾਂ ਨੂੰ ਇੱਕ ਕੰਸਨਟ੍ਰੇਟਰ ਤੋਂ ਆਕਸੀਜਨ ਮਿਲਦੀ ਰਹੇ, ਸੋ ਵੀ ਆਰ ਸੇਵਿੰਗ 2 ਲਾਈਵਜ਼ ਐਟ ਏ ਟਾਈਮ, ਔਰ ਜਿੰਨੇ ਕੰਸਨਟ੍ਰੇਟਰ ਹੋਣਗੇ ਸਮਝੋ ਅਸੀਂ ਉਨੀਆਂ ਜਾਨਾਂ ਬਚਾ ਰਹੇ ਹਾਂ। ਜੀ, ਮੈਂ ਚਾਹੂੰਗਾ ਜਿਹੜੇ ਤੁਸੀਂ ਬਾਅਦ ਚੋਂ ਭੇਜਣੇ ਆ ਸਰ, ਉਹ ਤੁਸੀਂ ਦੋ ਵਾਲੇ ਭੇਜੋ ਆਪਣੇ ਵੱਲੋਂ ਤੇ 10 ਲੀਟਰ ਵਾਲੇ ਭੇਜੋ। ਠੀਕ ਹੈ ਜੀ, ਭੇਜਣੇ ਆ ਤੇ ਜੋ ਅਸੀਂ ਅਰੇਂਜ ਕਰ ਪਾ ਰਹੇ ਹਾਂ ਉਹ ਤੇ ਕਰ ਪਾ ਰਹੇ ਹਾਂ, ਪਰ ਜਿਹੜੇ ਬਾਅਦ ਚੋਂ ਭੇਜਣੇ ਆ, ਕਿਉਂਕਿ ਹੁਣ ਡਿਮਾਂਡ ਹੌਲੀ ਹੌਲੀ ਘੱਟ ਜਾਏਗੀ, ਜੋ ਮੈਨੂੰ ਮੇਰੇ ਸਰਜੀਕਲ ਸਪਲਾਈਜ਼ ਆਈਟਮ ਵਾਲੇ ਦੱਸ ਰਹੇ ਸੀ ਕਿ 15 ਦਿਨ ਦੇ ਵਿੱਚ ਡਿਮਾਂਡ, ਕਿਉਂਕਿ ਸਾਡਾ ਜਿਹੜਾ ਸਮਾਨ ਰੂਟ ਹੈ ਇਸ ਵੇਲੇ ਚਾਈਨਾ ਨੇ ਇਹ ਚਲਾਕੀ ਕੀਤੀ ਇੰਡੀਆ ਦੇ ਨਾਲ ਕਿ ਉਹ ਸਿੱਧਾ ਸਮਾਨ ਇੰਡੀਆ 'ਚ ਨਹੀਂ ਭੇਜ ਰਹੇ, ਉਹ ਕਹਿ ਤੇ ਰਹੇ ਕਿ ਸਾਡੇ ਕੋਲ ਹੈਲਪ ਲੈ ਲਓ, ਪਰ ਉਹ ਸਿੱਧਾ ਨਹੀਂ ਹੈਲਪ ਕਰ ਰਹੇ, ਉਹ ਹਾਂਗਕਾਂਗ ਨੂੰ ਰੂਟ ਕਰਦੇ ਆ, ਫਿਰ ਸਿੰਗਾਪੁਰ ਨੂੰ ਰੂਟ ਕਰਦੇ ਆ, ਫਿਰ ਇੰਡੀਆ ਨੂੰ ਆਉਂਦਾ ਪਿਆ ਸਮਾਨ, ਜਿਹਦੇ ਨਾਲ ਫਲਾਈਟ ਬਹੁਤ ਜ਼ਿਆਦਾ ਵੱਧ ਰਹੀ ਹੈ। ਠੀਕ ਹੈ, ਉਹ ਜਿਹੜਾ ਕਿ ਇੱਕ ਚੀਜ਼ ਉਹਨਾਂ ਨੇ ਜਿਹੜੀ ਮੈਡੀਕਲ ਜਿਹੜੇ ਆਕਸੀਜਨ ਕੰਸਨਟ੍ਰੇਟਰ ਨੋਰਮਲੀ ਨੋਰਮਲ ਦਿਨਾਂ 'ਚ ਅੱਜ ਤੋਂ 20-25 ਦਿਨ ਪਹਿਲੇ ਜਦੋਂ ਇਹ ਮੂਵਮੈਂਟ ਨਹੀਂ ਆਈ ਸੀ, ਉਹ ਕਈ 24-24 ਹਜ਼ਾਰ ਦਾ ਕੰਸਨਟ੍ਰੇਟਰ ਮਿਲ ਰਿਹਾ ਸੀਗਾ, ਅਤੇ ਉਹੀ ਕੰਸਨਟ੍ਰੇਟਰ ਹੁਣ 70-80 ਹਜ਼ਾਰ 90 ਹਜ਼ਾਰ ਤੱਕ ਚਲਾ ਗਿਆ ਜੀ, ਬਿਕੋਜ਼ ਪਿੱਛੋਂ ਚਾਈਨਾ ਨੇ ਕੋਸਟ ਵਧਾਤੀ ਹੈ, ਇੱਥੇ ਪਹੁੰਚਣ ਵਾਸਤੇ ਫਲਾਈਟ ਚਾਰਜਿਸ ਬਹੁਤ ਜ਼ਿਆਦਾ ਹੋ ਗਏ ਹੈ, ਸਪੋਰਟ ਕਰ ਦਿੱਤੀ ਹੈ ਵੀ ਆਰ ਆਲ ਗੁੱਡ ਟੂ ਗੋ ਇੱਕ ਹੋਰ ਚੀਜ਼ ਵੀ ਕੋਈ ਰਹਿ ਗਈ? ਸਰ ਹੋਰ ਚੀਜ਼ਾਂ ਮੈਂ ਚਾਹੁੰਦਾ ਸੀ ਕਿ ਹੁਣ ਇੱਥੇ ਕੰਪਲੀਟ ਲੋਕਡਾਊਨ ਲੱਗ ਗਿਆ ਜੀ, ਕੰਪਲੀਟ ਲੋਕਡਾਊਨ ਲੱਗਣ ਦੀ ਸਿਚੁਏਸ਼ਨ ਹੈਗੀ ਹੈ, ਆਲਮੋਸਟ ਬੜੇ ਲੋਕ ਆਪਣੇ ਕੰਮ ਕਾਜ ਜਿਹੜੇ ਨਹੀਂ ਹੋ ਰਹੇ, ਜਿਹੜੇ ਕੋਵਿਡ ਦੀਆਂ ਫੈਮਿਲੀਜ਼ ਆ ਉਹਨਾਂ ਨੂੰ ਇੱਕ ਬੇਸਿਕ ਫੂਡ ਦੀ ਫੂਡ ਪ੍ਰੋਵਾਈਡ ਹੋ ਜਾਏ, ਜਿਹੜੀ ਕਿ 30-35 ਰੁਪਏ ਦੀ ਪਲੇਟ ਹੈਗੀ ਹੈ, ਜਿਹਨਾਂ ਨੂੰ ਅਸੀਂ ਜਿੰਨੇ ਪ੍ਰੋਵਾਈਡ ਕਰ ਸਕਦੇ ਹਾਂ ਆਪਣੀ ਸਮਰੱਥਾ ਦੇ ਹਿਸਾਬ ਨਾਲ, ਜਿਹੜੇ ਕੋਵਿਡ ਪੇਸ਼ੈਂਟ ਹੈ ਅਤੇ ਜਿਹੜੇ ਉਹਨਾਂ ਦੇ ਫੈਮਿਲੀਜ਼ ਹੈ ਅਤੇ ਜਿਹੜੇ ਰਿਕਸ਼ਾ ਵਾਲੇ ਜਿਹੜੇ ਦਿਹਾੜੀਆਂ ਨਹੀਂ ਕਮਾ ਪਾ ਰਹੇ, ਅਗਰ ਉਹਨਾਂ ਵਾਸਤੇ ਕੁਛ ਫੂਡ ਦਾ ਇੰਤਜ਼ਾਮ ਹੋ ਜਾਂਦਾ, ਆਟੇ ਦਾਲ ਦਾ ਇੰਤਜ਼ਾਮ ਹੋ ਜਾਂਦਾ ਤੇ ਬੈਟਰੀ ਵੀ ਵੈਰੀ ਨਾਈਸ ਠੀਕ ਹੈ ਜੀ ਚਲੋ ਤੁਸੀਂ ਅਸੀਂ ਉਹ ਵੀ ਤੁਹਾਨੂੰ ਗੋ ਹੈਡ ਕਰ ਦਿੰਦੇ ਹਾਂ ਥੋੜੀ ਦੇਰ ਦੇ ਵਿੱਚ ਲੇਕਿਨ ਫਿਲਹਾਲ ਆ ਤੁਹਾਨੂੰ ਅਸੀਂ ਤਿੰਨ ਚੀਜ਼ਾਂ ਦੱਸਤੀਆਂ ਲੰਗਰ ਤੇ ਗੁਰੂ
और थैंक यू थोड़ा एक बार फिर तो, और मैनू भी तसली है साढ़े लिसनर प्रोग्राम सुन रहे हैं जिन्होंने पैसे दिते है, बड़ी मेहनत तो ही कमाई होंगी है लोगों की, और लोगों को यही है जी कि तुसी सही इस्तेमाल करो, लोड़वंद लोगों को दवो, जिन्हों का कोई सहारा नहीं उन्होंने ये मदद दवो, ये तुहानू असी बेनती करते हैं।
ਔਰ ਜੇ ਸਾਡੇ ਕੋਈ ਲਿਸਨਰ ਚਾਹਨ ਕਈਆਂ ਦੇ ਕੋਈ ਰਿਲੇਟਿਵ ਕਿਸੇ ਪਿੰਡ ਦਾ ਕੋਈ ਉਹਨਾਂ ਦਾ ਵਿਅਕਤੀ ਹੋਵੇ ਜਿਹਨੂੰ ਕੋਈ ਮਦਦ ਨਹੀਂ ਮਿਲ ਰਹੀ ਤੇ ਤੁਹਾਨੂੰ ਅਸੀਂ ਉਹ ਨੰਬਰ ਦਿੰਦੇ ਰਵਾਂਗੇ ਤੁਸੀਂ ਉਹਨਾਂ ਲੋਕਾਂ ਨੂੰ ਵੀ ਖਾਸ ਤੌਰ ਤੇ ਖਿਆਲ 'ਚ ਰੱਖਣਾ ਪਲੀਜ਼ ਡੈਫੀਨੇਟਲੀ ਸਰ ਡੈਫੀਨੇਟਲੀ ਡੈਫੀਨੇਟਲੀ ਔਰ ਅਸੀਂ ਤੁਹਾਡੇ ਨਾਲ ਜੋ ਤੁਸੀਂ ਲਿਆਓਗੇ ਖਰੀਦੋਗੇ ਸਾਨੂੰ ਪਿਕਚਰਾਂ ਭੇਜਦੇ ਰਹਿਣਾ ਜਿਹੜੀਆਂ ਮੈਡੀਸਿਨ ਖਰੀਦੋ ਸਾਨੂੰ ਪਿਕਚਰਾਂ ਦਿੰਦੇ ਰਹੋ ਜਿਹਨਾਂ ਨੂੰ ਡਿਲੀਵਰ ਕਰੋ ਸਾਨੂੰ ਤਾਂ ਕਿ ਸਾਨੂੰ ਇਨਫੋਰਮੇਸ਼ਨ ਮਿਲਦੀ ਰਹੇ ਕਿ ਸਹੀ ਲੋਕਾਂ ਤੱਕ ਸਾਰਾ ਕੁਝ ਜਾ ਰਿਹਾ ਹੈ Everything will be updated, sir. I have kept a special person who is going to update you with everything. Jira ki group to sab kuch eat and every din di sari jo din de vich hoya jo assi kita hai organization de through update karda rahega 3-4 ghante de baad. Wonderful. Aur tuhade naal bade young bacche vi jude hai tusi dassya mainu volunteers bade jud gaye local utthe ਇਹ ਹੋਰ ਵੀ ਅੱਛੀ ਗੱਲ ਹੈ ਔਰ ਸਾਡੀ ਹੁਣ ਤੁਸੀਂ ਗੱਲ ਕਰਾਓ ਦਲਜੀਤ ਵਾਲੀਆ ਜੀ ਨਾਲ ਜਿਹੜੇ ਐਸਪੀ ਨੇ ਨਾਰਕੋਟਿਕਸ ਡਿਪਾਰਟਮੈਂਟ ਦੇ ਜੀ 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 ਸਤਿ ਸ਼੍ਰੀ ਅਕਾਲ ਵੀਰ ਜੀ ਸਤਿ ਸ਼੍ਰੀ ਅਕਾਲ ਦਲਜੀਤ ਜੀ ਔਰ ਪਹਿਲਾਂ ਤੇ ਤੁਹਾਡਾ ਸ਼ੁਕਰੀਆ ਤੁਸੀਂ ਵੀ ਇਸ ਟੀਮ ਦਾ ਹਿੱਸਾ ਬਣੇ ਹੋ ਡਾਕਟਰ ਬੀਨਾ ਚਤਰਤ ਹੋਰ ਵੀ ਬੜੇ ਯੰਗ ਡਾਕਟਰ ਬੜੇ ਯੰਗ ਪ੍ਰੋਫੈਸ਼ਨਲ ਦੇ ਇਹਨਾਂ ਦੇ ਨਾਲ ਹੈ ਔਰ ਸਾਨੂੰ ਬੜੀ ਖੁਸ਼ੀ ਹੈ ਤਸੱਲੀ ਹੈ ਇਸ ਗੱਲ ਦੀ ਕਿ ਜੇ ਲੋਕਾਂ ਨੇ ਬੜੀ ਮਿਹਨਤ ਨਾਲ ਇੱਥੇ ਕੀਤੀ ਹੋਈ ਕਮਾਈ ਤੁਹਾਨੂੰ ਭੇਜ ਰਹੇ ਹੈ ਤੇ ਬੜੇ ਸਹੀ ਹੱਥਾਂ 'ਚ ਜਾ ਰਹੀ ਔਰ ਤੁਸੀਂ ਬੜੇ ਸਹੀ ਤਰੀਕੇ ਨਾਲ ਨੈਗੋਸ਼ੀਏਸ਼ਨਸ ਕਰ ਕਰਕੇ ਔਰ ਸਸਤੇ ਤੋਂ ਸਸਤਾ ਜਿੱਥੋਂ ਸਮਾਨ ਬੈਸਟ ਟੂ ਬੈਸਟ ਮਿਲ ਰਿਹਾ ਉਹ ਖਰੀਦ ਰਹੇ ਹੋ ਤੁਸੀਂ ਵੀ ਇਸ ਟੀਮ ਦਾ ਪਾਰਟ ਹੋ ਦਿਓ ਥੋੜੀ ਜਾਣਕਾਰੀ ਜੀ ਮੇਰੇ ਡਾਕਟਰ ਸਾਹਿਬ ਨੇ ਮੇਰੇ ਨਾਲ ਇਸ ਚੀਜ਼ ਬਾਰੇ ਗੱਲ ਕੀਤੀ ਸੀ ਤੇ ਜਿਹੜੇ ਸਾਡਾ ਪ੍ਰੋਫੈਸ਼ਨ ਅਸੀਂ ਆਲਰੇਡੀ ਇਸ ਚੀਜ਼ ਦੇ ਵਿੱਚ ਜਿਹੜਾ ਪਬਲਿਕ ਨੂੰ ਸਰਵਿਸ ਦੇਣ ਵਾਸਤੇ ਪਬਲਿਕ ਸਰਵਿਸ ਵਾਸਤੇ ਬੈਠੇ ਹੋਏ ਹਾਂ ਤੇ ਜਿਹੜਾ ਡਾਕਟਰ ਸਾਹਿਬ ਨੇ ਗੱਲ ਕੀਤੀ ਜਦੋਂ ਦੱਸਿਆ ਬੜਾ ਇੱਕ ਵਧੀਆ ਇੱਕ ਬੜਾ ਨਾਈਸ ਇੱਕ ਜਿਹੜਾ ਹੈਗਾ ਉਪਰਾਲਾ ਤੇ ਮੈਂ ਤੇ ਹਮੇਸ਼ਾ ਇਹੋ ਜਿਹੀ ਚੀਜ਼ ਦੇ ਵਿੱਚ ਨਾਲ ਹੈਗੇ ਹਾਂ ਐਂਡ ਆਈ ਐਮ ਵਿਦ ਹਿਮ ਵਿਦ ਹਿਸ ਟੀਮ ਜਿੱਥੇ ਵੀ ਸਾਨੂੰ ਜਿੱਥੇ ਵੀ ਲੋੜ ਪਿਆ ਜਿੱਥੇ ਵੀ ਸਾਡੇ ਵਾਸਤੇ ਕੋਈ ਵੀ ਕੰਮ ਹੈਗਾ ਅਸੀਂ ਨਾਲ ਰਹਿ ਗਏ ਅਸੀਂ ਪਬਲਿਕ ਵਾਸਤੇ ਇਹੋ ਜਿਹੀ ਔਖੀ ਘੜੀ ਦੇ ਵਿੱਚ ਸਾਰੇ ਰਲ ਮਿਲ ਕੇ ਇਸ ਦੇ ਵਿੱਚੋਂ ਨਿਕਲੀਏ ਇਹ ਸਾਡਾ ਉਪਰਾਲਾ ਕੋਸ਼ਿਸ਼ ਰਹੇਗੀ ਜੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਐਸਪੀ ਨਾਰਕੋਟਿਕਸ ਡਿਪਾਰਟਮੈਂਟ ਦੇ ਹੋ ਔਰ ਮੈਨੂੰ ਇਸ ਗੱਲ ਦਾ ਯਕੀਨ ਹੈ ਕਿ ਜਿਹੜੇ ਲੋਕ ਨਕਲੀ ਦਵਾਈਆਂ ਵੇਚ ਰਹੇ ਆ ਇਸ ਵੇਲੇ ਜਾਂ ਨਕਲੀ ਕਾਰੋਬਾਰ ਕਰ ਰਹੇ ਹੈ ਡੈਫੀਨੇਟਲੀ ਇਹਨਾਂ ਲੋਕਾਂ ਨੂੰ ਵੀ ਨੱਥ ਪਾਓ ਔਰ ਪਲੀਜ਼ ਇਨਸ਼ੋਰ ਕਰੋ ਕਿ ਜਿਹੜੇ ਲੋਕਾਂ ਨੂੰ ਇੱਕ ਤੇ ਦੇਖੋ ਦਵਾਈਆਂ ਮਿਲ ਨਹੀਂ ਰਹੀਆਂ ਉੱਤੋਂ ਇਹ ਮਹਿੰਗੇ ਭਾਅ ਮਿਲ ਰਹੀ ਔਰ ਔਨ ਟੌਪ ਆਫ ਦੈਟ ਜਦੋਂ ਨਕਲੀ ਸਮਾਨ ਵੇਚਿਆ ਜਾ ਰਿਹਾ ਮੇਰਾ ਨਹੀਂ ਖਿਆਲ ਕਿ ਇਸ ਤੋਂ ਘਟੀਆ ਇਨਸਾਨ ਕੋਈ ਕੀ ਹਰਕਤ ਕਰ ਸਕਦਾ ਬਿਲਕੁਲ ਜੀ ਸਪੈਸ਼ਲੀ ਇਸ ਪੈਂਡੇਮਿਕ ਦੇ ਟਾਈਮ ਤੇ ਜਿਹੜੇ ਜਿਹਦੇ ਦੁਆਰਾ ਵੀ ਇਹੋ ਜਿਹਾ ਕੋਈ ਕੰਮ ਕੀਤਾ ਜਾਂਦਾ ਇਸ ਤੋਂ ਵੱਡਾ ਅਪਰਾਧ ਕੋਈ ਨਹੀਂ ਹੈਗਾ ਜੀ ਤੇ ਉਹਦੇ ਵਿੱਚ ਜਿਹੜੇ ਜਿਹੜੇ ਡਿਪਾਰਟਮੈਂਟ ਜਿਹੜੇ ਜਿਹੜੇ ਜਿਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸਾਰੇ ਆਪਣਾ ਬਖੂਬੀ ਉਸ ਚੀਜ਼ ਦੇ ਪਿੱਛੇ ਲੱਗੇ ਹੋਏ ਚੈੱਕ ਕਰ ਰਹੇ ਨੇ ਦੇਖ ਰਹੇ ਨੇ ਤੇ ਸਾਡੇ ਵੀ ਜਿਹੜੀ ਚੀਜ਼ ਧਿਆਨ ਦੇ ਵਿੱਚ ਆਉਂਦੀ ਅਸੀਂ ਵੀ ਉਸ ਚੀਜ਼ ਦੇ ਉੱਤੇ ਇਮੀਡੀਏਟਲੀ ਐਕਸ਼ਨ ਲੈਣ ਨੂੰ ਬੈਠੇ ਹੋਏ ਜੀ ਦਲਜੀਤ ਜੀ ਬਹੁਤ ਬਹੁਤ ਸ਼ੁਕਰੀਆ ਮਿਸਟਰ ਐਸਪੀਐਸ ਪਰਮਾਰ ਤੁਹਾਡੇ ਆਈਜੀ ਬਾਰਡਰ ਰੇਂਜ ਮੇਰੇ ਬੜੇ ਅੱਛੇ ਮਿੱਤਰ ਨੇ ਔਰ ਸਾਡੇ ਇਸ ਰੇਡੀਓ ਤੇ ਉਹ ਸਾਡੇ ਰੈਗੂਲਰ ਗੈਸਟ ਹੁੰਦੇ ਆ ਤੁਹਾਡੇ ਅੰਮ੍ਰਿਤਸਰ 'ਚ ਕਦੀ ਕੋਈ ਇਸ ਰੇਂਜ 'ਚ ਕੋਈ ਘਟਨਾ ਵਾਪਰੇ ਤੇ ਰੈਗੂਲਰਲੀ ਉਹ ਸਾਡੇ ਨਾਲ ਜੁੜਦੇ ਆ ਔਰ ਸਾਨੂੰ ਉੱਥੋਂ ਅਪਡੇਟ ਦਿੰਦੇ ਆ ਮੇਰਾ ਉਹਨਾਂ ਨੂੰ ਸਲਾਮ ਕਹਿਣਾ ਬਹੁਤ ਅੱਛਾ ਉਹ ਵੀ ਕੰਮ ਕਰ ਰਹੇ ਆ ਔਰ ਮੈਂ ਚਾਹਾਂਗਾ ਉਹਨਾਂ ਨੂੰ ਵੀ ਰਿਕੁਐਸਟ ਕਰਾਂਗੇ ਕਿ ਉਹ ਵੀ ਤੁਹਾਡੇ ਨਾਲ ਜੁੜਨ ਔਰ ਇਹ ਟੀਮ ਹੋਰ ਵੱਡੀ ਹੋਵੇ ਹੋਰ ਲੋਕ ਤੁਸੀਂ ਜੁੜ ਕੇ ਅਸੀਂ ਇੱਥੇ ਬੈਠੇ ਹਾਂ ਤੁਹਾਨੂੰ ਪੂਰੀ ਇੱਥੋਂ ਸਪੋਰਟ ਭੇਜਦੇ ਰਵਾਂਗੇ ਤੁਹਾਡੇ ਕੰਮ ਫੀਲਡ 'ਚ ਤੁਸੀਂ ਕਰਨਾ ਤੇ ਉਹ ਤੁਹਾਡੀ ਜ਼ਿੰਮੇਵਾਰੀ ਹੈ ਜੀ ਸੋ ਨਾਈਸ ਇਜ਼ ਅ ਵੈਰੀ ਵੈਰੀ ਗੁੱਡ ਐਂਡ ਐਫੀਸ਼ੀਐਂਟ ਆਫੀਸਰ ਬਹੁਤ ਸੀਨੀਅਰ ਸਰਕਾਰੀਯੋਗ ਅਫਸਰ ਨੇ ਬਹੁਤ ਹੀ ਵਧੀਆ ਬਹੁਤ ਐਕਟਿਵ ਆਫੀਸਰ ਨੇ ਹਾਂ ਔਰ ਲਿਖਦੇ ਬੜਾ ਕਮਾਲ ਦਾ ਮੈਨੂੰ ਨਹੀਂ ਸੀ ਪਤਾ ਉਹਨਾਂ ਦਾ ਉਹਨਾਂ ਨੂੰ ਲਿਖਣ ਦਾ ਵੀ ਇੰਨਾ ਸ਼ੌਕ ਹੈ ਉਹਨਾਂ ਦੀ ਇੱਕ ਦੋ ਮੈਂ ਕਹਾਣੀਆਂ ਕਿਤੇ ਹੋਰ ਪੜ੍ਹੀਆਂ ਤੇ ਆਈ ਵਾਸ ਰੀਅਲੀ ਸਰਪ੍ਰਾਈਜ਼ ਟੂ ਨੋ ਔਰ ਪੁਲਿਸ 'ਚ ਰਹਿੰਦਿਆਂ ਹੋਇਆਂ ਜਿਸ ਦਾ ਤੁਹਾਡਾ ਇਹ ਡਿਪਾਰਟਮੈਂਟ ਹੈ ਕੋਈ ਬੰਦਾ ਕਵਿਤਾਵਾਂ ਲਿਖੇ ਕੋਈ ਕਹਾਣੀਆਂ ਲਿਖੇ ਤੇ ਹੋਰ ਵੀ ਬੜਾ ਹੈਰਾਨਗੀ ਲੱਗਦੀ ਹੈ ਅੱਛਾ ਲੱਗਦਾ ਤੇ ਉਹਨਾਂ ਦੇ ਅੰਦਰ ਵੀ ਇੱਕ ਇਨਸਾਨੀਅਤ ਹੈ ਜਿਹੜਾ ਮੈਨੂੰ ਪਤਾ ਹੈ ਤੇ ਆਈ ਐਮ ਹੈਪੀ ਕਿ ਉਹ ਵੀ ਤੁਹਾਡੇ ਨਾਲ ਜੁੜਨ ਤੇ ਇਹ ਟੀਮ ਹੋਰ ਵੱਡੀ ਹੋਵੇ ਦਲਜੀਤ ਤੁਹਾਡਾ ਵੀ ਸ਼ੁਕਰੀਆ ਬਹੁਤ ਮਿਹਰਬਾਨੀ ਜੀ ਜੀ ਥੈਂਕ ਯੂ ਥੈਂਕ ਯੂ ਸੋ ਮਚ ਇਹ ਸਨ ਦਲਜੀਤ ਵਾਲੀਆ ਜਿਹੜੇ ਉੱਥੇ ਐਸਪੀ ਨੇ ਨਾਰਕੋਟਿਕਸ ਡਿਪਾਰਟਮੈਂਟ ਦੇ ਡਾਕਟਰ ਦੀਵਾਨ ਨੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿੱਤੀ ਹੈ ਕਿ ਇਹ ਇਕੱਲਾ ਇਕੱਲਾ ਜਿਹੜਾ ਤੁਹਾਡਾ ਇੱਕ ਇੱਕ ਡਾਲਰ ਤੁਸੀਂ ਭੇਜ ਰਹੇ ਹੋ ਇੱਥੋਂ ਉਹਨਾਂ ਨੇ ਉੱਥੇ ਖਰਚ ਕਰਨਾ ਅਸੀਂ ਇਹਨਾਂ ਨੂੰ ਪੈਸੇ ਨਹੀਂ ਦੇ ਰਹੇ ਮੈਂ ਇੱਕ ਵਾਰੀ ਫਿਰ ਕਲੀਅਰ ਕਰ ਦੇਵਾਂ ਅਸੀਂ ਇਹਨਾਂ ਨੂੰ ਸਿਰਫ ਔਰ ਸਿਰਫ ਦਵਾਈਆਂ ਖਰੀਦ ਕੇ ਦੇ ਰਹੇ ਹਾਂ ਜਿੱਥੇ ਜਿੱਥੇ ਜੋ ਮੰਗਣਗੇ ਅਸੀਂ ਉਹ ਬਕਾਇਦਾ ਤੌਰ ਦੇ ਉੱਤੇ ਪੇਮੈਂਟ ਅਸੀਂ ਕਰਾਂਗੇ ਔਰ ਉਹਦੀ ਰਸੀਦਾਂ ਐਵਰੀਥਿੰਗ ਵਿਲ ਬੀ ਡਾਕੂਮੈਂਟਡ ਔਰ ਪ੍ਰਵਾਸੀ ਅਖਬਾਰ 'ਚ ਅਸੀਂ ਇਕੱਲੀ ਇਕੱਲੀ ਪਾਈ ਪਾਈ ਦਾ ਤੁਹਾਨੂੰ ਹਿਸਾਬ ਵੀ ਦਿੰਦੇ ਰਹਾਂਗੇ ਥੈਂਕ ਯੂ ਸੋ ਮਚ